ਫਿਲਮ ਸਰਬਜੀਤ ਦੀ ਸ਼ੂਟਿੰਗ ਦੇ ਆਖਰੀ ਦਿਨ ਬਾਲੀਵੁੱਡ ਅਦਾਕਾਰਾ ਐਸ਼ਵਰਿਆ ਰਾਏ ਬੱਚਨ ਅਟਾਰੀ ਬਾਰਡਰ ਉੱਤੇ ਪਰੇਡ ਦੇਖਣ ਲਈ ਪਹੁੰਚੀ, ਜਿਸ ਦੇ ਬਾਅਦ ਐਸ਼ਵਰਿਆ ਰਾਏ ਬੱਚਨ ਨੇ ਫੌਜੀਆਂ ਦੇ ਨਾਲ ਗੱਲਬਾਤ ਕੀਤੀ। ਐਸ਼ਵਰਿਆ ਰਾਏ ਬੱਚਨ ਨੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਕਾਫੀ ਖੁਸ਼ੀ ਵੀ ਜ਼ਾਹਿਰ ਕੀਤੀ। ਬਹੁਤ ਖੁਸ਼ੀ ਹੋਈ, ਸਭ ਨੇ ਹਮੇ ਇਤਨਾ ਸਾਰਾ ਪਿਆਰ ਦਿਆ ਹੈ ਔਰ ਇਤਨੀ ਅੱਛੀ ਸਵਾਗਤ ਕੀ, ਹਮਾਰੀ ਅਸਿਸਟੈਂਸ ਕੀ, ਹਮਾਰੀ ਸ਼ੂਟਿੰਗ ਕੇ ਲਈ, ਹਮਾਰੀ ਯਹਾਂ ਹਮ ਸਰਬਜੀਤ ਫਿਲਮ ਹੈ ਉਸਕੀ ਉਸੇ ਫਿਲਮਾਨੇ ਹਮ ਯਹਾਂ ਆਏ ਹੈ ਔਰ ਮੈਂ ਦਿਲ ਸੇ ਧੰਨਵਾਦ ਦੇਤੀ ਹੂੰ ਸਾਰੇ BSF ਕੋ ਕਿ ਆਪ ਰੋਜ਼ ਜੋ ਹਮਾਰੇ ਲਈ ਕਰਤੇ ਹੈ ਐਜ਼ ਐਨ ਇੰਡੀਅਨ ਵੀ ਆਰ ਗ੍ਰੇਟਫੁਲ ਐਂਡ ਥੈਂਕਫੁਲ ਐਂਡ ਥੈਂਕ ਯੂ ਇਜ਼ ਨੋਟ ਅ ਬਿਗ ਇਨਫ ਵਰਡ ਲੇਕਿਨ ਜੋ ਵੀ ਕਹਿ ਰਹੇ ਹਮ ਜਬ ਧੰਨਵਾਦ ਦੇ ਰਹੇ ਸੋ ਦਿਲ ਤੋਂ ਦਿਲ ਸੇ ਦੇ ਰਹੇ ਸੋ ਥੈਂਕ ਯੂ ਵੈਰੀ ਮਚ ਐਂਡ ਜੈ ਹਿੰਦ।